ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਅੱਜ ਫਿਰ ਇੱਕ ਵਾਰੀ ਤੁਹਾਡੇ ਸਾਹਮਣੇ ਡਾਕਟਰ ਸੁਮਿਤਾ ਸੋਫਰ ਜੀ ਦੀ ਮਿਹਨਤ ਜੋ ਕਿ ਸਕਸੈਸਫੁਲ ਰਹੀ ਹੈ, ਜੋ ਕਿ ਸਾਨੂੰ ਪੋਜ਼ਿਟਿਵ ਰਿਜ਼ਲਟ ਮਿਲਿਆ, ਉਹ ਤੁਹਾਡੇ ਸਾਹਮਣੇ ਲੈ ਕੇ ਮੈਂ ਹਾਜ਼ਰ ਹਾਂ ਜੀ। ਮੇਰੇ ਨਾਲ ਬੈਠੇ ਨੇ ਮਾਤਾ ਜੀ ਨੇ, ਇਹਨਾਂ ਦੇ ਬੇਟੀ ਦੇ ਸਾਡੇ ਇੱਥੋਂ ਜਿਹੜਾ ਬੱਚਾ ਹੋਇਆ ਅਤੇ ਉਹਨਾਂ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਿਹਾ ਜੀ। ਪੇਸ਼ੈਂਟ ਸਾਡੇ ਦਾ ਨਾਮ ਬਲਜਿੰਦਰ ਕੌਰ ਜਤਿੰਦਰ ਸਿੰਘ ਫਰੋਮ ਨਾਲਾਗੜ੍ਹ, ਹਿਮਾਚਲ ਪ੍ਰਦੇਸ਼ ਤੋਂ ਜਿਹੜੇ ਬਿਲੋਂਗ ਕਰਦੇ ਨੇ, ਅਤੇ ਇਹਨਾਂ ਦੇ ਵਿਆਹ ਨੂੰ 10 ਸਾਲ ਦਾ ਸਮਾਂ ਬੀਤ ਚੁੱਕਿਆ ਸੀ। 10 ਸਾਲ ਦੇ ਵਿੱਚ ਇਹਨਾਂ ਦੇ ਜਿਹੜਾ ਕਿਤੋਂ ਵੀ ਜਿਹੜਾ ਇਹਨਾਂ ਨੇ ਦਵਾਈ ਵਗੈਰਾ ਜੋ ਲਈ, ਡਾਕਟਰਾਂ ਨੂੰ ਕੰਸਲਟ ਕੀਤਾ, ਮਿਲ ਕੇ ਉਹਨਾਂ ਨੂੰ ਟੈਸਟ ਵਗੈਰਾ ਕਰਵਾਏ, ਇਲਾਜ ਕਰਵਾਇਆ, ਪਰ ਕਿਤੋਂ ਵੀ ਜਿਹੜਾ 10 ਸਾਲਾਂ ਦੇ ਵਿੱਚ ਇਹਨਾਂ ਦੇ ਬੱਚੇ ਦੀ ਜਿਹੜੀ ਹੈ ਖੈਰ ਨਹੀਂ ਪਈ, ਬੱਚਾ ਨਹੀਂ ਹੋਇਆ ਇਹਨਾਂ ਦੇ। ਅਖੀਰ ਜੀ ਮਾਤਾ ਜੀ ਦੇ ਭੈਣ ਜੀ ਇੱਥੇ ਲੁਧਿਆਣੇ ਰਹਿੰਦੇ ਸੀਗੇ, ਉਹਨਾਂ ਨੇ ਇਹਨਾਂ ਨੂੰ ਦੱਸਿਆ ਡਾਕਟਰ ਸੁਮਿਤਾ ਸੋਫਤ ਹੋਸਪਿਟਲ ਬਾਰੇ ਕਿ ਇੱਕ ਵਾਰੀ ਇੱਥੇ ਹੋਸਪਿਟਲ ਤੁਸੀਂ ਜ਼ਰੂਰ ਹੋ ਕੇ ਜਾਓ। ਅਤੇ ਇਹਨਾਂ ਨੇ ਉਸ ਤੋਂ ਬਾਅਦ ਡਾਕਟਰ ਸੁਮਿਤਾ ਜੀ ਦੀਆਂ ਵੀਡੀਓਜ਼ ਵਗੈਰਾ ਦੇਖਣੀਆਂ ਸ਼ੁਰੂ ਕੀਤੀਆਂ ਇੰਟਰਨੈਟ 'ਤੇ। ਹੋਰ ਇਨਫੋਰਮੇਸ਼ਨ ਜਿਹੜੀ ਦੇਖ ਕੇ ਇਕੱਠੀ ਕਰਕੇ ਇਹਨਾਂ ਨੇ ਮਨ ਬਣਾਇਆ ਸਾਰੇ ਪਰਿਵਾਰ ਨੇ ਡਾਕਟਰ ਸੁਮਿਤਾ ਸੋਫਤ ਜੀ ਤੋਂ ਇਲਾਜ ਕਰਵਾਉਣ ਦਾ। ਉਸ ਤੋਂ ਬਾਅਦ ਜੀ ਇਹ ਡਾਕਟਰ ਸੁਮਿਤਾ ਸੋਫਤ ਹੋਸਪਿਟਲ ਵਿੱਚ ਆਏ, ਜਿੱਥੇ ਡਾਕਟਰ ਸੁਮਿਤਾ ਸੋਫਤ ਜੀ ਨੇ ਇਹਨਾਂ ਨੂੰ ਮਿਲ ਕੇ ਇਹਨਾਂ ਨੂੰ ਟੈਸਟ ਦੱਸੇ ਵੀ ਇਹ ਟੈਸਟ ਤੋਂ ਬਾਅਦ ਹੀ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਤੁਹਾਡਾ ਕੀ ਇਲਾਜ ਹੋ ਸਕਦਾ। ਅਤੇ ਇਹਨਾਂ ਨੂੰ ਆਸ਼ਵਸਤ ਕੀਤਾ ਕਿ ਤੁਹਾਡੇ ਜਿਹੜਾ ਬੱਚਾ 10 ਸਾਲਾਂ ਦੇ ਵਿੱਚ ਜੇ ਨਹੀਂ ਹੋਇਆ, ਇਹ ਨਹੀਂ ਹੈਗਾ ਕਿ ਤੁਹਾਡੇ ਬੱਚਾ ਨਹੀਂ ਹੋ ਸਕਦਾ, ਵੀ ਤੁਹਾਡੇ ਬੱਚਾ ਜ਼ਰੂਰ ਹੋਊਗਾ। ਉਸ ਤੋਂ ਬਾਅਦ ਜੀ ਇਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ। 3 ਤੋਂ 4 ਮਹੀਨੇ ਦਾ ਇਹਨਾਂ ਦਾ ਜਿਹੜਾ ਇਲਾਜ ਹੈ ਹੋਇਆ ਟੈਸਟ ਟਿਊਬ ਬੇਬੀ ICSI ਵਿਧੀ ਦੁਆਰਾ। ਅਤੇ ਉਸ ਤੋਂ ਬਾਅਦ ਜੀ ਬਲਜਿੰਦਰ ਕੌਰ ਦੀ ਜਿਹੜੀ ਰਿਪੋਰਟ ਹੈ ਉਹ ਪੋਜ਼ਿਟਿਵ ਆ ਗਈ ਸੀ। ਫਿਰ ਉਸ ਤੋਂ ਬਾਅਦ 2020 ਦੇ ਵਿੱਚ ਉਹਨਾਂ ਦੇ ਜਿਹੜਾ ਬੱਚੇ ਨੇ ਜਨਮ ਲਿਆ, ਬੇਟੇ ਨੇ ਜਨਮ ਲਿਆ। ਅਤੇ ਜੀ ਪੇਸ਼ੈਂਟ ਦੇ ਮਾਂ ਪਿਓ, ਸਾਰਾ ਪਰਿਵਾਰ, ਸਾਰੇ ਬਹੁਤ ਖੁਸ਼ ਨੇ, ਅੱਜ ਡਾਕਟਰ ਸੁਮਿਤਾ ਸੋਫਤ ਜੀ ਦਾ ਧੰਨਵਾਦ ਕਰਨ ਆਏ ਨੇ। ਅਤੇ ਆਪਣੇ ਵੱਲੋਂ ਡਾਕਟਰ ਸੁਮਿਤਾ ਸੋਫਤ ਜੀ ਨੂੰ ਕੁਝ ਕਹਿਣਾ ਚਾਹੁੰਦੇ ਨੇ। ਹਾਂਜੀ ਮਾਤਾ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ 10 ਸਾਲ ਬਹੁਤ ਧੱਕੇ ਖਾਧੇ ਹੈ, ਅਸੀਂ ਹੁਣ ਬਹੁਤ ਖੁਸ਼ ਹਾਂ। ਸਾਨੂੰ ਤੁਸੀਂ ਦਾਤ ਬਖਸ਼ੀ ਪਰਮਾਤਮਾ ਨੇ ਵੀ, ਔਰ ਤੁਸੀਂ ਵੀ, ਔਰ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਹੀ ਖੁਸ਼ ਹਾਂ, ਜਿਹੜਾ ਖੁਸ਼ੀ ਦਾ ਸਾਡਾ ਕੋਈ ਟਿਕਾਣਾ ਨਹੀਂ ਹੈ। ਔਰ 3 ਸਾਲ ਦਾ ਬੇਟਾ ਹੋ ਗਿਆ, ਹੁਣ ਸਕੂਲ ਵੀ ਜਾਣ ਲੱਗ ਗਿਆ ਹੈ, ਔਰ ਉਸ ਤੋਂ ਬਾਅਦ ਦੂਸਰਾ ਵੀ ਹੋ ਗਿਆ ਜੀ। ਉਸਦੀ ਤਾਂ ਹੋਰ ਵੀ ਜ਼ਿਆਦਾ ਖੁਸ਼ੀ, ਖੁਸ਼ੀ ਦੋਨਾਂ ਦੀ ਹੋ ਗਈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਅਸੀਂ ਜਿਤਨਾ ਵੀ ਜਿੰਨਾ ਵੀ ਕਰੀਏ ਧੰਨਵਾਦ, ਓਨਾ ਹੀ ਘੱਟ ਹੈ ਜੀ। ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਮਾਤਾ ਜੀ ਜੋ ਦੱਸੀ ਹੈ ਕਿ ਜਦੋਂ ਇਹਨਾਂ ਦੇ 10 ਸਾਲ ਬਾਅਦ ਬੇਟਾ ਹੋ ਗਿਆ ਸੀਗਾ, ਤੇ ਇਹਨਾਂ ਦੇ ਨੈਚੁਰਲੀ ਉਸ ਤੋਂ ਬਾਅਦ 3 ਸਾਲ ਬਾਅਦ ਨੈਚੁਰਲੀ ਪ੍ਰੈਗਨੈਂਸੀ ਹੋਈ ਸੀ। ਹਾਂਜੀ। ਤੇ ਬੇਟਾ ਦੁਬਾਰਾ ਵੀ ਇਹਨਾਂ ਦੇ ਜਿਹੜਾ ਬੇਟੇ ਨੇ ਹੀ ਜਨਮ ਲਿਆ, ਤੇ ਉਹਨੂੰ ਵੀ 6 ਮਹੀਨੇ ਹੋ ਗਏ ਨੇ। ਤੇ ਮੈਂ ਪੇਸ਼ੈਂਟ ਜਿਹੜੇ ਘਰੇ ਬੈਠੇ ਨੇ ਜਾਂ ਹਿਚਕਚਾਉਂਦੇ ਨੇ ਪਈ ਹੋਸਪਿਟਲ 'ਚ ਆਉਣ ਲਈ, ਇਲਾਜ ਕਰਵਾਉਣ ਲਈ, ਉਹਨਾਂ ਨੂੰ ਇਹੀ ਗੱਲ ਕਹੂੰਗਾ ਕਿ ਘਰੇ ਬੈਠਣ ਨਾਲ ਕੁਝ ਨਹੀਂ ਹੋਣਾ, ਇੱਕ ਵਾਰੀ ਹੋਸਪਿਟਲ ਆਓ, ਰੱਬ ਦਾ ਨਾਂ ਲੈ ਕੇ ਤੁਹਾਡੇ ਝੋਲੀ ਦੇ ਵਿੱਚ ਜ਼ਰੂਰ ਖੈਰ ਪਵੇਗੀ। ਰੱਬ ਨੇ ਇੱਕ ਟਾਈਮ ਨਿਸ਼ਚਿਤ ਕੀਤਾ ਹੁੰਦਾ ਕਿ ਇਸ ਟਾਈਮ 'ਤੇ ਆਪਾਂ ਇਸ ਬੰਦੇ ਨੂੰ ਜਿਹੜੀ ਆ ਦਾਤ ਦੇਣੀ ਆ। ਸੋ ਇੱਕ ਵਾਰੀ ਮੈਂ ਇਹੀ ਕਹੂੰਗਾ ਕਿ ਡਾਕਟਰ ਸੁਮਿਤਾ ਸੋਫਤ ਹੋਸਪਿਟਲ ਜ਼ਰੂਰ ਵਿਜ਼ਿਟ ਕਰੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।